ਦਊਆ ਦੇ ਐਨਵੀਆਰ ਦੇ ਵਿੱਚ ਹਾਰਡ ਡਰਾਈਵ ਪਾਉਣ ਤੋਂ ਬਾਅਦ ਆਪਾਂ ਇੱਕ POE ਸਵਿੱਚ ਲੈਣੀ ਹੈ ਅਤੇ ਇੱਕ ਕੈਟ ਸਿਕਸ ਕੇਬਲ ਦੇ ਨਾਲ POE ਸਵਿੱਚ ਦੇ ਅਪਲਿੰਕ ਤੋਂ ਕੇਬਲ ਨੂੰ ਐਨਵੀਆਰ ਦੇ ਨਾਲ ਅਟੈਚ ਕਰ ਦੇਣਾ। ਇਸ ਤਰੀਕੇ ਦੇ ਨਾਲ ਇਸ ਤੋਂ ਬਾਅਦ ਆਪਣੇ ਇੰਟਰਨੈਟ ਰਾਊਟਰ ਤੋਂ ਇੱਕ ਕੈਟ ਸਿਕਸ ਕੇਬਲ POE ਸਵਿੱਚ ਦੇ ਦੂਸਰੇ ਅਪਲਿੰਕ ਦੇ ਵਿੱਚ ਲਗਾ ਦੇਣੀ ਹੈ। ਕਿਸੇ ਵੀ IP ਕੈਮਰੇ ਦੀ ਸੈਟਅਪ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਰਾਊਟਰ ਦੇ ਵਿੱਚੋਂ ਇੱਕ ਇੰਟਰਨੈਟ ਦੀ ਵਾਇਰ POE ਸਵਿੱਚ ਦੇ ਨਾਲ ਲਗਾਉਣੀ ਚਾਹੀਦੀ ਹੈ। ਇਸ ਤੋਂ ਬਾਅਦ NVR ਨੂੰ ਔਨ ਕਰਕੇ ਇਸਨੂੰ ਸੈਟਅਪ ਕਰਨਾ ਚਾਹੀਦਾ ਹੈ। ਸੈਟਅਪ ਕਰਨ ਤੋਂ ਬਾਅਦ IP ਕੈਮਰੇ ਨੂੰ POE ਸਵਿੱਚ ਦੇ ਨਾਲ ਲਗਾਇਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜੋ ਇੰਟਰਨੈਟ ਕਨੈਕਸ਼ਨ ਦੀ IP ਹੁੰਦੀ ਹੈ ਉਸ IP ਦੇ ਹਿਸਾਬ ਨਾਲ ਹੀ ਨਵੇਂ ਕੈਮਰੇ ਦੀ IP ਬਣ ਜਾਂਦੀ ਹੈ। ਜੇਕਰ ਤੁਸੀਂ ਕੈਮਰੇ ਨੂੰ ਪਹਿਲਾਂ ਲਗਾ ਦਿੰਦੇ ਹੋ ਇੰਟਰਨੈਟ ਕਨੈਕਸ਼ਨ ਵਾਲੀ ਵਾਇਰ ਤੋਂ ਪਹਿਲਾਂ ਤਾਂ ਕੈਮਰੇ ਦੀ IP ਹੋਰ ਹੋਵੇਗੀ, ਅਤੇ ਜਦੋਂ ਆਪਾਂ ਇੰਟਰਨੈਟ ਕਨੈਕਸ਼ਨ POE ਸਵਿੱਚ ਦੇ ਨਾਲ ਜੋੜਾਂਗੇ ਇਸ ਤੋਂ ਬਾਅਦ ਤਾਂ ਇੰਟਰਨੈਟ ਕਨੈਕਸ਼ਨ ਦੀ IP ਕੋਈ ਹੋਰ ਹੋ ਸਕਦੀ ਹੈ, ਤਾਂ ਜਿਸ ਕਰਕੇ ਕੈਮਰਾ ਤੁਹਾਡਾ ਆਫਲਾਈਨ ਹੋ ਜਾਵੇਗਾ। ਇਸ ਕਰਕੇ ਇਸ ਪ੍ਰੋਬਲਮ ਤੋਂ ਬਚਣ ਦੇ ਲਈ ਹਮੇਸ਼ਾ ਕੈਮਰੇ ਨੂੰ NVR ਦੇ ਸੈਟਅਪ ਅਤੇ ਇੰਟਰਨੈਟ ਕਨੈਕਸ਼ਨ ਲਗਾਉਣ ਤੋਂ ਬਾਅਦ ਹੀ ਸੈੱਟ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਇੱਕ HDMI ਕੇਬਲ NVR ਦੇ ਨਾਲ ਅਟੈਚ ਕਰ ਦੇਣੀ ਹੈ, ਦੂਸਰਾ ਐਂਡ TV ਦੇ ਵਿੱਚ ਲਗਾ ਦੇਣਾ ਅਤੇ NVR ਦੀ USB ਪੋਰਟ ਦੇ ਵਿੱਚ ਇੱਕ ਮਾਊਸ ਲਗਾ ਦੇਣਾ। ਇਸ ਤੋਂ ਬਾਅਦ NVR ਦੇ ਪਾਵਰ ਅਡਾਪਟਰ ਤੋਂ NVR ਨੂੰ ਪਾਵਰ ਦੇ ਦੇਣੀ ਹੈ। ਚਲੋ ਹੁਣ ਆਪਾਂ TV ਦੀ ਸਕਰੀਨ 'ਤੇ ਜਾ ਕੇ NVR ਦੀ ਸੈਟਅਪ ਕਰਦੇ ਹਾਂ। ਸਾਨੂੰ ਪਹਿਲਾਂ ਆਪਣਾ ਰੀਜਨ ਸਿਲੈਕਟ ਕਰ ਲੈਣਾ ਹੈ। ਇਸ ਤੋਂ ਬਾਅਦ ਲੈਂਗੁਏਜ ਸਿਲੈਕਟ ਕਰ ਲੈਣੀ ਹੈ। ਟਾਈਮ ਜ਼ੋਨ ਸਿਲੈਕਟ ਕਰ ਲੈਣਾ ਹੈ ਅਤੇ ਡੇਟ ਸਿਲੈਕਟ ਕਰ ਲੈਣੀ ਹੈ ਅਤੇ ਟਾਈਮ ਨੂੰ ਸੈੱਟ ਕਰ ਲੈਣਾ ਹੈ। ਇਸ ਤੋਂ ਬਾਅਦ ਨੈਕਸਟ ਬਟਨ ਉੱਪਰ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਇਸ ਬਟਨ ਨੂੰ ਟਿੱਕ ਕਰਕੇ ਨੈਕਸਟ ਬਟਨ ਉੱਪਰ ਕਲਿੱਕ ਕਰਨਾ ਹੈ। ਪਾਸਵਰਡ ਰੱਖ ਦੇਣਾ ਹੈ, ਫੋਰ ਐਗਜ਼ਾਮਪਲ apple@1233 AppleL@1233। ਇੱਕ ਵਾਰੀ ਫਿਰ ਤੋਂ ਭਰ ਦੇਣਾ apple@1233 AppleL@1233। ਤੁਸੀਂ ਆਪਣੇ ਹਿਸਾਬ ਨਾਲ ਕੋਈ ਹੋਰ ਪਾਸਵਰਡ ਵੀ ਭਰ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਬਟਨ ਉੱਪਰ ਕਲਿੱਕ ਕਰਨਾ ਹੈ, ਪੈਟਰਨ ਡਰੋ ਕਰ ਲੈਣਾ ਹੈ। ਜੇਕਰ ਤੁਹਾਡੀ ਕੋਈ ਈਮੇਲ ID ਹੈ ਤਾਂ ਇਸ ਜਗ੍ਹਾ ਦੇ ਉੱਪਰ ਫਿਲ ਕਰ ਲੈਣੀ ਹੈ। ਫਿਲਹਾਲ ਆਪਾਂ ਇਸਨੂੰ ਅਨਚੈੱਕ ਕਰਕੇ ਨੈਕਸਟ ਕਰਦੇ ਹਾਂ। ਇਸ ਬਟਨ ਉੱਪਰ ਕਲਿੱਕ ਕਰਨਾ ਹੈ ਅਤੇ DHCP ਬਟਨ ਨੂੰ ਇਨੇਬਲ ਕਰ ਦੇਣਾ ਹੈ। ਇਸ ਬਟਨ ਨੂੰ ਇਨੇਬਲ ਕਰਨ ਦੇ ਨਾਲ ਜੋ ਵਾਇਰ ਆਪਾਂ POE ਸਵਿੱਚ ਦੇ ਵਿੱਚ ਲਗਾਈ ਸੀ ਇੰਟਰਨੈਟ ਰਾਊਟਰ ਤੋਂ, ਉਸ ਕੇਬਲ ਦੇ ਨਾਲ NVR IP ਖੁਦ ਬੋ ਖੁਦ ਹੀ ਚੱਕ ਲੈਂਦਾ ਹੈ ਰਾਊਟਰ ਦੇ ਹਿਸਾਬ ਦੇ ਨਾਲ। ਇਸ ਤੋਂ ਬਾਅਦ ਨੈਕਸਟ ਬਟਨ ਉੱਪਰ ਕਲਿੱਕ ਕਰਨਾ। ਇਸ ਦੀ ਸੈਟਿੰਗ ਆਪਾਂ NVR ਦੀ ਸੈਟਅਪ ਕਰਨ ਤੋਂ ਬਾਅਦ ਐਂਡ ਦੇ ਵਿੱਚ ਕਰਾਂਗੇ। ਫਿਲਹਾਲ ਨੈਕਸਟ ਬਟਨ ਉੱਪਰ ਕਲਿੱਕ ਕਰ ਦੇਣਾ। ਨੈਕਸਟ ਬਟਨ ਉੱਪਰ ਕਲਿੱਕ ਕਰਨਾ ਅਤੇ ਹਾਰਡ ਡਰਾਈਵ ਨੂੰ ਫਾਰਮੈਟ ਕਰ ਦੇਣਾ ਸਿਲੈਕਟ ਕਰਕੇ। ਪਾਸਵਰਡ ਫਿਲ ਕਰ ਦੇਣਾ apple@1233। ਇਸ ਤੋਂ ਬਾਅਦ ਓਕੇ ਬਟਨ ਉੱਪਰ ਕਲਿੱਕ ਕਰ ਦੇਣਾ। ਓਕੇ ਬਟਨ ਉੱਪਰ ਕਲਿੱਕ ਕਰਨਾ ਹੈ। ਆਪਣੇ NVR ਦੀ ਸੈਟਅਪ ਕੰਪਲੀਟ ਹੋ ਗਈ ਹੈ। NVR ਸੈਟਅਪ ਕਰਨ ਤੋਂ ਬਾਅਦ ਚਲੋ ਆਪਾਂ ਚੈੱਕ ਕਰਦੇ ਹਾਂ ਕਿ NVR ਨੇ
डीएससीपी तो आईपी चक्की है कि नहीं, सारे पहला राइट क्लिक करना है, मेन मेन्यू दे विच जाना है, इस तो बाद नेटवर्क टैब उपर क्लिक करना है। तो जिवें कि तुसीं देख सकते हो इस एनवीआर ने इंटरनेट राउटर तो आईपी चक ली है, इस एनवीआर ने आईपी चक्की है 192.168.1.147। इंटरनेट तो आईपी चक्कन तो बाद तुसी डीएससीपी डिसेबल भी कर सकते हो ताकि एनवीआर दी आईपी दोबारा चेंज ना होवे। जदों तुसी इंटरनेट कनेक्शन चेंज करोगे तो उस टाइम ते दोबारा डीएससीपी बटन इनेबल करके तुसी दोबारा तो आईपी एनवीआर नु नवी चका सकते हो। ओके बटन उपर क्लिक कर देना है ते अप्लाई बटन उपर क्लिक कर देना है। एनवीआर की सैटअप तो बाद चलो हुण आपां दऊआ दे कैमरे नूं पीओ स्विच दे नाल अटैच करके एनवीआर दे उत्ते चला के टेस्ट कर दे। मेरे कोल इत्थे दऊआ दा एक आईपी कैमरा है, आईपी कैमरे दे नाल कैट सिक्स केबल दा एक एंड लगा के पीओ स्विच दे नाल अटैच कर देना है। इस तरीके दे नाल चलो हुण आपां टीवी दी स्क्रीन ते जाके इस नूं सैटअप कर दे। दोवां दे कैमरे नूं पीओएस विच ते लगाउण तों बाद एनवीआर दी स्क्रीन उपर जाके मेन मेनू पर क्लिक करना है, कैमरा टैब उपर क्लिक करना है, सर्च डिवाइस उपर क्लिक करना है। ते जिवें कि तुसीं देख सकदे हो दोवां दे कैमरे दी आईपी स्क्रीन उपर आ गई है 192.168.1.108। इस तों बाद इस नूं सिलेक्ट करना है ते ऐड डिवाइस उपर क्लिक करना। इस नूं सिलेक्ट करके ऐड बटन उपर क्लिक कर देना है। कैमरे दा स्टेटस ग्रीन हो गया है। जिवें कि तुसीं देख सकदे हो दुआ दा कैमरा एनवीआर दी स्क्रीन उपर चल गया है। इस तरीके दे नाल तुसी किसे भी दुआ दे कैमरे नूं एनवीआर दे उपर सेट कर सकदे हो। इस तो बाद जेकर तुसी होर कैमरे ऐड करना चाहते हो इसे तरीके दे नाल सारे कैमरे नूं पीओ स्विच दे नाल लगा देना है ते सर्च डिवाइस करके उन्हां नूं इनिशियलाइज करके तुसी एनवीआर दे उपर ऐड कर सकदे हो। चलो हुण आपां इस एनवीआर नूं ऑनलाइन करके मोबाइल दी स्क्रीन उपर चला के टेस्ट करदे हां। एनवीआर दे उपर मेन मेन्यू उपर जाना है, इस बार नेटवर्क टैब उपर क्लिक करना है ते इस जगह ते जाके पी टू पी टैब दे उपर क्लिक करना है। इस तो बाद फोन दे विच स्कैनर नूं ओपन करना है ते लेफ्ट साइड दे उपर स्कैन टू डाउनलोड वाले क्यूआर कोड नूं स्कैन करना है ते गो टू वेबसाइट उपर क्लिक करना है फोन दी स्क्रीन उपर ते डाउनलोड फॉर एंड्रॉयड दे उपर क्लिक करके ऐप नूं डाउनलोड कर लेना है। एप्लीकेशन इंस्टॉल होने तो बाद उसनों ओपन करना है, अपना रीजन सिलेक्ट कर लेना है, रीजन सिलेक्ट करने तो बाद डन बटन ऊपर क्लिक करना है, इसनों टिक करके नेक्स्ट कर देना है, स्किप कर देना है। इस तो बाद प्लस बटन ऊपर क्लिक करना है ते सीरियल नंबर स्कैन वाले बटन ऊपर क्लिक करना है, सेटिंग ऊपर जाके परमिशंस नू अलाउ कर देना है ते राइट साइड वाले कोड नू स्कैन कर लेना है, नेक्स्ट बटन ऊपर क्लिक कर देना है, एनवीआर ऊपर क्लिक कर देना है, डिवाइस नू नेम दे देना है ते एनवीआर दा पासवर्ड फिल कर देना है apple@123 जो कि आपां एनवीआर दे स्टार्टिंग दे उपर सैट कीता सी। इस बाद सेव कर देना है। डन बटन उपर क्लिक कर देना है।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਆਈਪੀ ਕੈਮਰਾ ਆਪਾਂ ਐਨਵੀਆਰ ਦੇ ਉੱਪਰ ਅਟੈਚ ਕੀਤਾ ਹੋਇਆ ਹੈ ਮੋਬਾਈਲ ਦੀ ਸਕਰੀਨ ਉੱਪਰ ਚੱਲ ਗਿਆ ਹੈ। ਅਤੇ ਇਸ ਤਰੀਕੇ ਦੇ ਨਾਲ ਤੁਸੀਂ ਐਨਵੀਆਰ ਨੂੰ ਮੋਬਾਈਲ ਦੇ ਉੱਪਰ ਚਲਾ ਸਕਦੇ ਹੋ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਨੀਚੇ ਕਮੈਂਟ ਕਰਕੇ ਜ਼ਰੂਰ ਪੁੱਛੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।